ਦੱਸਾਂ ਜਨਤਾ ਸਸਤੀਆਂ ਹੋ ਗਈਆਂ ਹਾਏ ਜਨਤ ਸਸਤੀ ਹੋ ਗਏ ਬਾਬੇ ਰਾਹ ਦੇ ਇਹ ਤਸਵੀਰ ਲਾ ਦਿੱਤੀ ਹੈ ਜੰਗਲ ਸਸਤੀ ਹੋ ਗਈ ਮਲਾਈਓ ਕੀ ਨਿਗਾਹੋਂ ਮੇ ਅਜਬ ਮਸਤੀ ਨਜ਼ਰ ਆਈ ਬਾਬਾ ਜੀ ਇਹਨਾਂ ਮਲੰਗਾਂ ਦੀ ਨਿਗਾਹੋਂ ਵਿੱਚ ਮਲੰਗੋ ਕੀ ਨਿਗਾਹੋਂ ਮੇ ਅਜਬ ਮਸਤੀ ਨਜ਼ਰ ਆਈ ਉਹ ਬੁਲੰਦੀ ਅਸਮਾਨੋ ਕੀ ਇਹਨੇ ਪਸਤੀ ਨਜ਼ਰ ਆਈ ਮਲੰਗੋ ਕੀ ਨਿਗਾਹੋਂ ਮੇ ਅਜਬ ਮਸਤੀ ਨਜ਼ਰ ਆਈ ਬੁਲੰਦੀ ਅਸਮਾਨੋ ਕੀ ਇਹਨੇ ਪਸਤੀ ਨਜ਼ਰ ਆਈ ਕਭੀ ਪਹਿਲੋ ਇਹਨੇ ਭੇਜੀ ਕਭੀ ਹੁਰ ਨੇ ਖਰੀਦੀ ਯਾਰ ਅਬ ਤੇਰੀ ਜੰਨਤ ਕਿਤਨੀ ਸਸਤੀ ਨਜ਼ਰ ਆਈ ਹਜ਼ੂਰ ਹਮ ਸ਼ਕਲ ਮੁਸਤਫਾ ਹਿਜਰਤ ਦੀ ਰਾਤ ਹੋਇਆ ਕੀ ਨਬੀ ਨੇ ਫਰਮਾਇਆ ਅਲੀ ਮੇਰੇ ਬਿਸਤਰ ਤੇ ਆ ਕੇ ਸੋ ਜਾ ਉਹ ਵੇਖੋ ਜਦੋਂ ਸਾਨੂੰ ਮੁਸ਼ਕਲ ਪੈਂਦੀ ਹੈ ਅਸੀਂ ਨਵੀਂ ਨਵੀਂ ਕਰਨਾ ਜਦੋਂ ਨਵੀਂ ਨੂੰ ਮੁਸ਼ਕਲ ਪੈਂਦੀ ਹੈ ਤੇ ਹਾਏ ਹਾਏ ਮਸਾ ਕਬੋ ਮੈਂ ਕਿਹਾ ਕਬੋ ਸੁਭਾਨ ਅੱਲਾ ਮੰਗਦਾ ਕੋਈ ਨਹੀਂ ਬੈਠੇ ਕਬੋ ਸੁਭਾਨ ਅੱਲਾ ਮੇਰੇ ਕਾਲੀ ਮਾਸਾ ਲੈ ਦਬਾਰ ਕਰੋ ਨਾਰੇ ਆ ਨਹੀਂ ਹਾਏ ਨਹੀਂ ਉਹ ਬੜਾ ਹੀ ਬਦਬਖਤ ਹੋਏਗਾ ਜਿਹੜਾ ਮੌਲਾ ਅਲੀ ਦੇ ਨਾਮ ਤੇ ਹੱਥ ਬਾਹਰ ਨਹੀਂ ਕੱਢੇਗਾ ਹਾਏ ਹਾਏ ਕਬਜ਼ੇ ਲੈ ਜਾ ਬਿਮਾਰੀਆਂ ਦੂਰ ਹੋ ਜਾਣ ਹਸਪਤਾਲਾਂ ਚੋਂ ਘਰ ਆ ਜਾਣ ਲਕਵੇ ਖਤਮ ਹੋ ਜਾਣ ਨਾਰਾ ਮਾਰੋ ਨਾਰਾ ਹੈਦਰੀ ਹੈਦਰੀ ਹਮ ਸ਼ਕਲ ਮੁਸਤਫਾ ਹਾਏ ਹਾਏ ਹਮ ਸ਼ਕਲ ਮੁਸਤਫਾ ਹਿਜਰਤ ਦੀ ਰਾਤ ਨਬੀ ਨੇ ਫਰਮਾਇਆ ਅਲੀ ਨੂੰ ਅਲੀ ਮੇਰੇ ਬਿਸਤਰ ਤੇ ਸੌਂ ਜਾ ਹਾਏ ਹਾਏ ਬੜਾ ਤੋਂ ਮਜ਼ਾ ਆਉਣ ਲੱਗਾ ਮਜ਼ਾ ਆਉਣ ਲੱਗਾ ਮਜ਼ਾ ਲਓ ਮੁਹੱਬਤ ਫਰਮਾਓ ਸੁਭਾਨ ਅੱਲਾਹ ਹਮ ਸ਼ਕਲ ਮੁਸਤਫਾ ਅਲੀ ਸੌਂ ਗਿਆ ਨਬੀ ਟੁਰ ਗਿਆ ਹਾਏ ਹਾਏ ਅਲੀ ਸੌਂ ਗਿਆ ਨਬੀ ਟੁਰ ਗਿਆ ਜਦੋਂ ਸਵੇਰ ਹੋਈ ਨਾ ਕਾਫਰਾਂ ਨੇ ਘੇਰਾ ਪਾ ਲਿਆ ਆ ਕੇ ਇੱਕ ਕਹਿੰਦਾ ਅਲੀ ਏ ਦੂਜਾ ਕਹਿੰਦਾ ਨਹੀਂ ਨਹੀਂ ਯਾਰ ਨਬੀ ਏ ਕਹਿੰਦਾ ਅਲੀ ਏ ਦੂਜਾ ਕਹਿੰਦਾ ਨਬੀ ਏ ਇੱਕ ਕਹਿੰਦਾ ਅਲੀ ਏ ਇੱਕ ਦੂਜਾ ਕਹਿੰਦਾ ਨਬੀ ਏ ਕੱਪੜੇ ਵੀ ਵਹੀ ਚਾਦਰ ਵੀ ਵਹੀ ਦਸਤਾਰ ਵਹੀ ਹੈ ਅਰੇ ਚਲਦਾ ਹੈ ਤੋ ਲੱਗਦਾ ਹੈ ਕਿ ਅੱਲਾਹ ਦਾ ਨਬੀ ਹੈ ਅਗੁਸ਼ਤ ਬੇਜੰਦਾਨ ਹੈ ਸਭ ਮੱਕਾ ਦੇ ਕਾਫਿਰ ਅਰੇ ਸੇਆ ਤੋ ਮੁਹੰਮਦ ਦਾ ਜਾਦਾ ਤੋ ਨਹੀਂ ਹੈ ਸੋਇਆ ਤੋ ਮੁਹੰਮਦ ਦਾ ਅਰੇ ਅਲੀ ਦਾ ਇਸ਼ਕ ਮੁਕੱਦਰ ਸਵਾਰ ਦੇਤਾ ਹੈ ਅਲੀ ਦਾ ਦੂਰ ਸੇ ਚਿਹਰਾ ਵੀ ਦਾ ਅਲੀ ਕਾ ਇਸ਼ਕ ਮੁਕੱਦਰ ਸਵਾਰ ਦੇਤਾ ਹੈ ਅਲੀ ਕਾ ਬੁਕਸ ਤੋ ਚਿਹਰਾ ਵਿਗਾੜ ਦੇਤਾ ਹੈ ਅਰੇ ਉਸ ਅਲੀ ਕੋ ਤੂੰ ਅਦਨਾ ਸਮਝਤਾ ਹੈ ਲਈਨ ਜੋ ਇੱਕ ਹੱਥ ਸੇ ਖੈਬਰ ਉਖਾੜ ਲੈਂਦਾ ਹੈ ਖੈਬਰ ਉਖਾੜ ਦੇਤਾ ਹੈ ਫਿਸ਼ਾਰ ਕਬਰ ਕੋ ਐਸੇ ਨਹੀਂ ਡਾਲ ਕਰ ਦੂੰਗਾ ਵੇਖੋ ਜਨਮ ਸਸਤੀ ਹੋ ਲਈ ਜਿਹਨੇ ਜਨਮ ਜਾਣਾ ਹੱਥ ਚੁੱਕ ਕੋ ਸੁਭਾਨ ਅੱਲਾਹ ਉਹ ਜਿਹੜਾ ਮੱਕੇ ਦੇ ਮਦੀਨੇ ਜਾਣਾ ਸਾਡਾ ਹੱਥ ਚੁੱਕ ਕੋ ਸੁਭਾਨ ਅੱਲਾਹ ਜਿਹੜਾ ਕਹਿੰਦਾ ਅੱਜ ਜੰਨਤ ਲੈ ਕੇ ਜਾਣੀ ਹੈ ਅੱਜ ਬਖਸ਼ਵਾ ਕੇ ਜਾਣਾ ਬਾਬਾ ਜੀ ਸਾਈ ਲਜਪਾਲ ਕਲੰਦਰ ਮਸਤ ਸਬੀਲ ਲਾਈਏ ਹੱਥ ਚੁੱਕ ਕੇ ਬੋਲੇ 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 ਸਬੀਲ ਆਲੇ ਕਲੰਦਰ ਸੁਣੋ ਕਾਬੇ ਨੇ ਕੰਧੋਂ ਪੇ
बाजू पकड़ के बिस्तर में सुलाया क्यों था? अगर जायज नहीं अली कहना तो पूछ नबी से अली को कब्र में बुलाया क्यों था? तो पूछ नबी से अली को कब्र में बुलाया क्यों था? फिर कहना चाहना के वलियां दी गल नु वली जानदा है, इन्हां मलंगां दी गल नु अली कशकोल मलंगा दे कभी खाली नहीं होते, और जड़े मंगते अली दे ने और किसी दे सवाल ही नहीं होते, और किसी दे सवाल ही नहीं होते। मैं कलम दी सलाखान का दिला का मशाला मेरे बाबा जी दे मंजूर है नला सलाखान बाबा जी मोहम्मद इशफाक कलंदरी साहब आपसे मुल्तमिस हूं कि आप तशरीफ फरमा हो और सलाखान के साथ होता है। बिस्मिल्लाहिर्रहमानिर्रहीम वमा अरसलनाका इल्ला रहमतन लिल आलमीन अल्हम्दुलिल्लाह अल्हम्दुलिल्लाह गुंबद खजरा रख के दुनिया का गहरा अंदर जो मुझे दुरूद पाक पढ़ लीजिए सल्लल्लाहु अलैका या रसूल अल्लाह वसल्लम कया हबीब अल्लाह डूब सकती नहीं डूब सकती नहीं तूफान के तुगयाने में जिसकी कश्ती हो मोहम्मद की निगहबाने में जिसकी कश्ती हो मोहम्मद की निगहबाने में और ताल्लुक है मेरा के कबीले से खुदा को मानता है जो मोहम्मद के वसीले से पढ़िए सल्लल्लाहु अलैहि रसूल अल्लाह वसल्लम कया बल्ला आज जब का कलाम आपको सुनाता हूँ खुदाए चौंदा जहां ते नबी नबी हो गए हजूर बाबा जी हजूर की जाने सब नबी चौंदा जहां ते अली अली हो गए खुदाए चौंदा जहां ते नबी नबी ओए खुदाए चौंदा जहां मिलते पढ़ लो खुदाए चौंदा जहां ते नबी नबी ओए खुदाए चौंदा
بسم اللہ میرے جہال میں بیٹھنے والوں، علی کا جشن منانے والوں،
مقدرہ تے ناز کرو اس وقت ایک فقیر دی محفل وچ بیٹھے ہیں مستانیاں اسی گئے آزاد کشمیر ہائے ہائے بابا جی کشمیر والی گل ہائے ہائے مولوی تے فقیر وچ فرق کی ہوندا ہے مولوی ساری زندگی کہندا رہندا ہے رب کے رب کے رب کے کہو یار رب کے کل ہو اللہ ہو احد اللہ الصمد رب کے رب نے کیا میں ایک کا نہ میرے کو ثانی ہے نہ میرا کو شریک ہے نہ میں کسی دا باپ ہوں نہ میں کسی دا پتر ہوں میں ایک کا کہہ دے سبحان اللہ سبحان اللہ اسی سنتے رہ جنی دیر فقیر دی محفل وچ نہیں سب ایک اسی کل ہو اللہ پڑھ دے رہے پھر ساڈی نظر پے گئی ایہو جے ملنگاں دے تے آئے سبحان اللہ ایک فقیر ملیا اسی چڑ گئے آزاد کشمیر سفر بڑے بڑے سفر کیتے پر وہ سفر اج تک منو نہیں بھولیا کشمیر دی وادی وچ پیرا نے کیا اسی مولویاں کو سنیا سی کل ہو اللہ واحد قسم خدا دی ایتھے بندے بیٹھے نے دس بھی بندے بیٹھے ہون گے اسی کشمیر دیاں پہاڑاں دے وچ اونے گنے درختاں وچ اللہ ہو دیاں آوازاں اپنی کناں نال سنیاں سبحان اللہ سبحان اللہ میں فقیراں نال اڈا نال فقیراں دے لان والا منہ بل گردا کدی بچے نہیں جھوٹا کناں دی چاتر چلاک ہوئے میرے آقا دی نظر وچ کدی جلشے ہی نہیں نامہ کول پیندے نے استاد بن بن پتا کسے نوں ہیرے تے کچھ دے نہیں او کتے بھونکدے رہن بھاویں لکھ یارو آٹا کدی فقیر دا کٹدے ہی نہیں سبحان سبحان کتے بھونکدے رہن لکھ بھاویں آٹا کدی فقیر دا کٹدا ہی نہیں اے فقیر دی محفل وچ بیٹھے ہو اج بڑا سبق ملیا ہے پتہ لگا ہے کہ ساری زندگی مولوی اچیا کہندا رب کے پر فقیر ہاتھ پھڑ کے دکھاوندا ہے بیمار گھر جا جانا کرسے لے جان یار لکبے دور ہو جان فالک کی بیماریاں ختم ہو جان مولا علی کا جشن منا لے ذکر کرنا سبحان اللہ جدو علی نہیں ہے اور جی محفل سے چھٹا لگ جانا علی کا پتا لگ جانا محفل میں منکر کہڑا تو اپنا کہڑا بچا نسخہ نسخہ پڑھی لکھی ہوئی ہے اس مصطفیٰ دی علی ول ویکھنا عبادت خدا دی او ویکھی جا تو بھی او تیرے عیب مک جان گے آج نہیں تے کل سارے ملی ہے علی کے نام سے میں اپنی ماں کو ہزارے دعائیں دیتا ہوں ہائے میں اپنی ماں کو ہزارے دعائیں دیتا ہوں پھر کہنا چاہنا زبان کو پاک بناؤ علی علی کر کے یہ چاند مصرے اپنی ماں بہنوں کے لیے یہ چاند مصرے اپنی ماں بہنوں کے لیے محمد جی نے ماما جی نے ڈٹ کے کہا اس بارے میں سونا پاس کرو تو ہی ماما ماشاءاللہ موچا مان دے اے ہوتے نیک بندے اے ہوتے نیک بچے انہوں ملے نے لیکن ان کے نہیں ہے آج مولا جشن کے قائم آپ دلتے کرو یا اللہ ساری ماما نے بخش دے آئے آئے چار مصری ماما دن نظر کرنا زبان کو پاک بناؤ علی علی کر کے منافقت کو مٹاؤ علی علی کر کے جو چاہتی ہیں یہ مائیں کہ نیک ہو بچے تو ان کو دودھ پلاؤ علی علی زبان کل ایمان سمانے نعرہ علی علی
محمد حسین رضی اللہ تعالی عنہ. اپنی حاضری اپنے وقت پہ انشاءاللہ لگاتا رہوں گا. یہ بابا جی کا حکم ہے. اور یہ جو چارجنگ ہے نا, چارجنگ فقیر کا پیچھے ہاتھ ہے, اسی تیرے جوگے نہیں ہے. پیچھے فقیر کا ہاتھ, قسم خدا کی فقیر کا ہاتھ جو بول دے میں, انے جوگے نہیں ہے. ملتمس کی اللہ علیہ السلام خان مصطفیٰ بلکلے باگ مدینہ محمد منور صاحب آپ تشریف فرما ہوں اور صلاح خانی کی سعادت حاصل کروں. بلبلے باغ مدینہ میرے آقا کے صلاح خان آپ تشریف فرما ہوں اور صلاح خانی کی سعادت حاصل کروں. نبیاں دا شایا اے
ਬੇਟੀਆਂ ਨੂੰ ਜ਼ਿੰਦਾ ਦਫ਼ਨ ਕਰਦੇ ਨੇ ਸਰ, ਜਦੋਂ ਸੋਹਣਾ ਮਦੀਨੇ ਵਾਲਾ ਆਇਆ ਉਹਨੂੰ ਆ ਕੇ ਦੱਸਿਆ ਬੇਟੇ ਦੀ ਕੀ ਇੱਜ਼ਤ ਹੈ, ਬੇਟੇ ਦੀ ਕੀ ਕਦਰ ਹੈ, ਬੇਟੇ ਦੀ ਕੀ ਸ਼ਾਨ ਹੈ। ਤੇ ਸ਼ਾਇਦ ਨੇ ਕਿਹਾ ਲਿਖਾ ਚਲੇ ਬਾਬਾ ਜੀ ਮਦੀਨੇ ਜਾਏ, ਮਦੀਨੇ ਦੀਆਂ ਗਲੀਆਂ ਹੋਣ, ਮਦੀਨੇ ਦੇ ਬਾਜ਼ਾਰ ਹੋਣ, ਫਿਰ ਨਬਾਦ ਕੀ ਹੋਵੇ। ਹਾਕਮ ਤੇਰੇ ਸ਼ਹਿਰ ਚ ਤੇਰੀ, ਹਾਕਮ ਤੇਰੇ ਸ਼ਹਿਰ ਚ ਤੇਰੀ, ਰੀਤ ਦਾ ਲੈ ਕੇ ਜਾਏ, ਰੀਤ ਦਾ ਲੈ ਮੇਰੇ
Yeah.
وقت نہیں محبت سلام. میں بھی بیٹھے سوچ رہا تھا کہ جو بھی شاہ رحمان کا آس پاس علاقہ ہے نا یہ بڑی زرخیز اور ولیوں کی بیٹی ہوگی. یہ بڑا محبت والا علاقہ ہے اور یہاں پر سرکار کے عشاق مولا علی کے من والے ایتھو اگر داد نہیں لبنی تو پتا نہیں کتوں لبنی. پھر بابا جی احمد حسین لجوان کے اندر مسجد دیوانے بیٹھے ہو جڑے بندے ہوں تک قسم پائی ہے نا بھائی تو جو مرضی کر لے اسے داد نہیں دے رہے. اور بھائی اسی کہیں کوئی امداد پہ منگنے ہاں امداد تے بابا جی دے رہے ہیں امداد بابا جی نہیں دے رہے بغداد تو آ رہی ہے. یہ امداد کتوں آ رہی ہے بغداد تو. علی علی کہتا ہے جنگ سارا علی کہتا سانو بھی ول آیا جنوں ول آیا وہ ہی بلی ہویا. دوجے بندے کی مجھا لے اچھے آ کے بیٹھ جنوں ول آیا وہ ہی بلی ہویا. علی پاک راضی حبیب نہیں جی ہو سکتا مولا علی جیدے تے ہو گئے نہ راضی آرو راضی ہو دے تے حبیب نہیں ہو سکتا. او میرے غازی دے ٹکڑے کھان والا حشر تک غریب نہیں ہو سکتا. میرے غازی دے ٹکڑے کھان والا حشر تک غریب نہیں ہو سکتا. مولا علی جیدے تے ہو راضی ہو دے تے حبیب نہیں ہو سکتا. اور کتے کندے تے کتے کندے تے مولا علی دا ہاتھ ہوئے اور مارا او دا نصیب نہیں ہو سکتا. لو چار مصرے دے ہیں گا حضور بابا جی چار مصرے ولی کی نوں کہندے تے علی کی نوں کہندے پر نال لگا ہے مشکل نہ مر جا رہا جو چنگڑ دے چڑھن والے محبت نے ہاتھ چوک کے کہو سبحان اللہ. پچھلے بندے دا من اعتراض نہیں رہنا. چلو مقدرا میں کسی گھوڑے
ਲੱਖਾਂ ਦੀ ਕਤਾਰ ਹੈ, ਕਿਸੇ ਘਰ ਟੀਵੀਆਂ ਮੋਬਾਈਲਾਂ ਦਾ ਅੰਬਾਰ ਹੈ, ਇੱਕ ਕੱਲਾ ਘਰ ਵੇਖੇ ਹੈ ਮੌਲਾ ਅਲੀ ਨੱਚ ਪਾਲ ਦਾ, ਜਿਹਦੇ ਘਰ ਗਾਜ਼ੀਆਂ ਸ਼ਹੀਦਾਂ ਦੀ ਕਤਾਰ ਹੈ, ਸਮਾਇਆ ਤੋਂ ਅਲੀ ਯਾਦ ਆਇਆ ਮੁਰਸ਼ਦ ਜਦ ਬਖਸ਼ੇ ਫੈਜ਼ ਵਾਲਾ ਪਟਕਾ ਕਿਤੇ ਕਿਤੇ ਕੋਲ ਮੁਰਸ਼ਦ ਵਾਲਾ ਪਟਕਾ ਹੱਥ ਚੁੱਕੋ ਮੁਰਸ਼ਦ ਜਦ ਬਖਸ਼ੇ ਫੈਜ਼ ਵਾਲਾ ਪਟਕਾ ਕਰੀਏ ਸ਼ਾਮ ਦੇ ਚੁਣੇ ਨਹੀਂ ਹੋ ਸਕਦਾ। ਕਿਸੇ ਮਰਦੇ ਕਲੰਦਰ ਦੀ ਨਜ਼ਰ ਬਾਜੋ ਹਾਸਲ ਇਲਮੇ ਲਦੁਨੀ ਨਹੀਂ ਹੋ ਸਕਦਾ, ਪੁੱਤਰ ਪੈਸੇ ਦਾ ਪਾਪੀ ਤਾਂ ਹੋ ਸਕਦਾ ਪਰ ਉਹ ਕਦੇ ਵੀ ਪੁੰਨੀ ਨਹੀਂ ਹੋ ਸਕਦਾ। ਸੌ ਦਾ ਦਿਲ ਸ਼ਾਹ ਤੇ ਕੰਨ ਸਜਦੇ ਮੋੜ ਕੇ ਅਲੀ ਦਾ ਸੁੰਨੀ ਨਹੀਂ ਹੋ ਸਕਦਾ। ਹਰ ਚੀਜ਼ ਪੇ ਕਬਜ਼ਾ
دیکھنا جس کا عبادت ہے وہ چہرہ تیرا دیکھنا جس کا عبادت ہے وہ چہرہ درمیان حمزہ بھائی کے مشہور و معروف ثنا خوان سبحان اللہ اور بکر نقشبندی صاحب حمزہ بھائی سے تشریف فرما ہوئے ایک کلام بھی حضور نے فرمایا کہ چنگا لگ جائے علی والا تو آپ سے ملتوس ہوں کہ آپ تشریف فرماؤ میرے حمزہ بھائی کے بڑے معروف ثنا خوان آپ تشریف فرما ہوتے ہیں اور ثنا خوان ان کی سعادت حاصل فرماتے ہیں سبحان اللہ اللہ الرحمن الرحیم ماشاءاللہ سالانہ جشن ولادت علی پاک علیہ السلام آپ دی ایک پروگرام سجایا گیا اور مسند صدارت تے حضور بابا جی سرکار حضور سائیں عابد حسین سچپال مست قلندر آپ تشریف فرمانے آپ دے حکم دے نال حاضری تے شرف حاصل ہو رہے ہیں کوئی زبان خاموش نہ رہے درود پاک اس یقین نال پڑھنا ہے میرے آقا سماعت فرماندے نے اور جواب بھی عطا فرما دے اچھی بات نہ صلی اللہ علیہ یا رسول اللہ وسلم علیک یا حبیب اللہ یہ الگ بات ہے خاموش کھڑے رہتے پھر بھی جو لوگ بڑے ہیں وہ بڑے رہتے ہیں جس نے علی ہاتھ آگے لینا چاہیے ہر بنا مطلب ہاتھ کھڑا کر کے کبھی سبحان اللہ پھر بھی جو لوگ بڑے ہیں وہ بڑے رہتے ہیں قدموں میں کئی تاج پڑے رہتے ہیں
ਚੰਗਾ ਲੱਗਦਾ ਏ ਅਲੀ ਵਾਲਾ। ਖੁਦਾ ਦੀ ਕਸਮ ਏ ਮੈਨੂੰ ਸਾਰੇ ਚੰਗੇ ਲੱਗਦੇ ਪਏ ਨੇ। ਇਹ ਮਹਿਫਲ ਵਿੱਚ ਅਲੀ ਵਾਲੇ ਤੋਂ ਬਗੈਰ ਕੋਈ ਆ ਨਹੀਂ ਸਕਦਾ ਹੈ, ਸਾਰੇ ਅਲੀ ਵਾਲੇ ਬੈਠੇ ਆ। ਇੱਕ ਵਾਰੀ ਆਹ ਬੰਦਾ ਖਰਚ ਪੂਰਾ ਕਰੇ, ਅੱਜ ਮੌਲਾ ਪਾਕ ਦੀ ਵਿਲਾਦਤ ਦਾ ਲਾ ਦੇ, ਹੱਥ ਖੜੇ ਕਰਕੇ ਕਹਿਣਾ ਏ ਚੰਗਾ ਲੱਗਦਾ ਏ ਅਲੀ ਵਾਲਾ, ਸੋਹਣਾ ਲੱਗਦਾ ਏ ਅਲੀ ਵਾਲਾ, ਅਲੀ ਵਾਲਾ ਚੰਗਾ ਲੱਗਦਾ ਏ ਅਲੀ। ਨਹੀਂ ਨਹੀਂ ਇਸ ਤਰ੍ਹਾਂ ਨਹੀਂ, ਮੈਨੂੰ ਹੱਥ ਖੜੇ ਹੋਣੇ ਚਾਹੀਦੇ ਨੇ, ਲਹਿਰਾ ਕੇ ਆਉਂਦੇ ਸਾਹ ਜਿਕਰ ਇਹ ਜਗ੍ਹਾ ਖੂੰਜਦੀ ਰਹੇ ਅਲੀ ਦੇ ਨਾਲ ਨਾਲ। ਚੰਗਾ ਲੱਗਦਾ ਏ ਅਲੀ ਵਾਲਾ, ਸੋਹਣਾ ਲੱਗਦਾ ਏ ਅਲੀ ਵਾਲਾ, ਅਲੀ ਵਾਲਾ ਚੰਗਾ ਲੱਗਦਾ ਏ ਅਲੀ, ਸੋਹਣਾ ਲੱਗਦਾ ਏ ਅਲੀ। حضور قبلِ عالم عالم اسلام کی عظیم روحانی شخصیت بابا جی عابد حسین لجپال مست قلندر آپ کو مائک دینا چاہتا ہوں۔ نعرہ سنیے نماز میں رب نو ایک مانتے ہو تو ہاتھ چکنے ہیں، نبی دینا تو دونوں ہاتھ چکنے ہیں، علی کا نعرہ سینے دے زور نال مارنے
ਤੁਸੀਂ ਮੁਹੱਬਤ ਫਰਮਾਉਂਦੇ ਹੋ, ਚੱਕਰ ਲੈਣੇ ਨਾਰੇ ਤਕਬੀਰ, ਜ਼ਰੂਰੀ ਨਹੀਂ ਕਿ ਅਸੀਂ ਜ਼ੋਰ ਪਾਈਏ ਤਾਂ ਤੁਸੀਂ ਜ਼ੋਰ ਲਾਓ, ਸਾਨੂੰ ਕਦੇ ਤੁਸੀਂ ਛੁੱਟੀ ਵੀ ਦੇ ਦਿਆ ਕਰੋ, ਨਾਰੇ ਤਕਬੀਰ ਔਰ ਇਨਸ਼ਾਨ ਬੋਲੋ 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 ਨਾਰਾ ਹੈਦਰੀ ਨਾਰਾ ਲੌਸੀਆ ਬੋਲੋ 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 ਸਖਿਲਾਲ ਕਾਲੇਦਾ ਸਾਈਨ ਅਜ਼ੀਮ ਹੁਸੈਨ ਰਜਪਾਲ ਕਰੋਦਾ ਕਬਲਿਆ ਬਦੂ ਹੁਸੈਨ ਰਜਪਾਲ ਕਰੋਦਾ ਔਰ ਤੁਸੀਂ ਸਾਰੇ ਦੇਖੋ ਨਾ, ਇਹ ਜਸ਼ਨ ਅਲੀ ਪਾਕ ਦੀ ਮਹਿਫਲ ਹੈ, ਇਹ ਆਮ ਮਹਿਫਲ ਨਹੀਂ, ਰੱਬੇ ਕਾਬਾ ਦੀ ਕਸਮ ਅਲੀ ਪਾਕ ਵੀ ਮੌਜੂਦ ਨੇ, ਲੇਕਿਨ ਹਰ ਅੱਖ ਨਹੀਂ ਵੇਖ ਸਕਦੀ, ਹਰ ਅੱਖ ਨਹੀਂ ਵੇਖ ਸਕਦੀ, ਜਿਹਦੀ ਮਹਿਫਲ ਹੋਵੇ ਮਹਿਫਲ ਵਾਲਾ ਚ ਮੌਜੂਦ ਹੁੰਦਾ ਹੈ। ਸਭ ਕਮਲੀ ਵਾਲੇ ਤੇ ਦਰੂਦ ਪੜੋ, ਸੱਲੇ ਆਲਾ ਨਬੀ ਬੈਠੀ ਹੈ ਨਾ, ਇਹਨਾਂ ਸਰਕਾਰ ਦੇ ਦਰੂਦ ਦਾ ਆਵਾਜ਼ ਨਹੀਂ ਹੁੰਦਾ ਪਿਆ, ਕਿਉਂਕਿ ਟੈਕਸ ਹਰ ਚੀਜ਼ ਤੇ ਲੱਗਾ, ਦਰੂਦ ਦੇ ਪਾਕ ਤੇ ਨਹੀਂ ਲੱਗਾ। ਸ਼ਾਇਦ ਦੇਖਦਾ ਕਮਲੀ ਵਾਲੇ ਤੇ ਪੜੋ ਦਰੂਦ ਸਾਰੇ, ਅੱਲਾ ਵਿੱਚ ਕੁਰਾਨ ਫਰਮਾ ਦਿੱਤਾ, ਰੱਬ ਜਾਣਦਾ ਸੀ ਕਈਆਂ ਨਹੀਂ ਪੜ੍ਹਨਾ, ਕਈਆਂ ਵਿੱਚ ਨਮਾਜ਼ ਤੇ ਪਾ ਦਿੱਤਾ, ਖੁਦ ਪੜ੍ਹੇ ਤੇ ਪੜ੍ਹਨ ਫਰਿਸ਼ਤੇ ਸਾਰੇ, ਸਾਨੂੰ ਪੜ੍ਹਨ ਦਾ ਹੁਕਮ ਸੁਣਾ ਦਿੱਤਾ, ਸਾਈਂ ਲੋਕਾਂ ਜਿਨ੍ਹਾਂ ਨਹੀਂ ਪੜ੍ਹਿਆ ਉਹਨਾਂ ਨੂੰ ਅਗਲੀ ਵਾਰ ਵਕਤ ਬਣਾ ਦਿੱਤਾ। ਸੱਲੇ ਆਲਾ ਤੇਰੇ ਮੁਰਸ਼ਦ ਮੈਨੂੰ ਦੱਸਿਆ ਏ
ਦੱਸਿਆ ਕਿਵੇਂ ਅੱਲਾ ਅੱਲਾ ਕਰੀਦਾ ਏ ਮੇਰੇ ਮੁਰਸ਼ਦ ਮੈਨੂੰ ਦੱਸਿਆ ਏ ਜਿਹੜੇ ਮਸਤ ਨਗਰ ਵਿੱਚ ਵਸਦੇ ਨੇ ਉਹ ਮਸਤ ਫਕੀਰੇ ਦੱਸਦੇ ਨੇ ਜਿਹੜੇ ਮਸਤ ਨਗਰ ਵਿੱਚ ਵਸਦੇ ਨੇ ਉਹ ਮਸਤ ਫਕੀਰੇ ਦੱਸਦੇ ਨੇ ਕਿਵੇਂ ਇਸ਼ਕ ਕਿਨਾਰੇ ਲੱਗਦਾ ਏ ਕਿਵੇਂ ਇਸ਼ਕ ਕਿਨਾਰੇ ਲੱਗਦਾ ਏ ਕਿਵੇਂ ਪਿਆਰ ਚ ਪਾਣੀ ਤੇ ਤਰੀਦਾ ਏ ਮੇਰੇ ਮੁਰਸ਼ਦ ਮੈਨੂੰ ਦੱਸਿਆ ਏ ਮੇਰੇ ਮੁਰਸ਼ਦ ਮੈਨੂੰ ਦੱਸਿਆ ਏ ਕਿਵੇਂ ਅੱਲਾ ਅੱਲਾ ਕਰੀਦਾ ਏ ਮੇਰੇ ਮੁਰਸ਼ਦ ਮੈਨੂੰ ਦੱਸਿਆ ਏ ਅੱਲਾਹ ਅੱਲਾ ਅੱਲਾਹ ਅੱਲਾ ਜਿਕਰ ਸਭ ਨੂੰ ਆਉਂਦਾ ਲੰਦ ਨਾਲ ਅੱਲਾਹ ਅੱਲਾ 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 ਸੰਗ ਯਾਰ ਤਰਬ ਕੋਲ ਮੰਗੀਦਾ ਦਿਲ ਯਾਰ ਦੇ ਰੰਗ ਵਿੱਚ ਰੰਗੀਦਾ ਸੰਗ ਯਾਰ ਤਰਬ ਤੋਂ ਮੰਗੀਦਾ ਦਿਲ ਕਗ ਯਾਰ ਦੇ ਰੰਗ ਵਿੱਚ ਰੰਗੀਦਾ ਕਿਵੇਂ ਯਾਰ ਦੇ ਨਾਂ ਤੋਂ ਕਿਵੇਂ ਯਾਰ ਦੇ ਨਾਂ ਤੋਂ ਮਰੀਦਾ ਏ ਤੇਰੇ ਮੁਰਸ਼ਦ ਮੈਨੂੰ ਦੱਸਿਆ ਏ ਕਿਵੇਂ ਅੱਲਾ ਅੱਲਾ ਕਰੀਦਾ ਏ ਤੇਰੇ ਮੁਰਸ਼ਦ ਮੈਨੂੰ ਦੱਸਿਆ ਏ ਕਿਵੇਂ ਅੱਲਾ ਅੱਲਾ ਕਰੀਦਾ ਏ ਕਿਵੇਂ ਅਕਲਾਂ ਦੇ ਨਾਲ ਲੜੀਦਾ ਏ ਕਿਵੇਂ ਅਕਲਾਂ ਦੇ ਨਾਲ ਲੜੀਦਾ ਏ ਕਿਵੇਂ ਇਸ਼ਕ ਦੀ ਪੌੜੀ ਚੜੀਦਾ ਏ ਤੇਰੇ ਮੁਰਸ਼ਦ ਮੈਨੂੰ ਦੱਸਿਆ ਏ ਤੇਰੇ ਮੁਰਸ਼ਦ ਮੈਨੂੰ ਦੱਸਿਆ ਏ ਅੱਲਾਹ ਅੱਲਾ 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 ਮੀਰਾ ਮੁਤਦਜ ਵੀ ਵਸਿਆ ਇੰਜ ਨੱਚ ਕੇ ਯਾਰ ਮਨਾਈਦਾ ਏ ਇੰਜ ਨੱਚ ਕੇ ਯਾਰ ਮਨਾਈਦਾ ਏ ਇੰਜ ਨੱਚ ਕੇ ਯਾਰ ਮਨਾਈਦਾ ਏ ਇੰਜ ਯਾਰ ਨੂੰ ਰਾਜ਼ੀ ਕਰੀਦਾ ਏ ਮੇਰੇ ਮੁਰਸ਼ਦ ਮੈਨੂੰ ਦੱਸਿਆ ਏ ਮੇਰੇ ਮੁਰਸ਼ਦ ਮੈਨੂੰ ਦੱਸਿਆ ਏ ਕਿਵੇਂ ਅੱਲਾ ਅੱਲਾ ਕਰੀਦਾ ਏ ਮੇਰੇ ਮੁਰਸ਼ਦ ਮੈਨੂੰ ਦੱਸਿਆ ਏ ਕਿਵੇਂ ਅਕਲਾਂ ਦੇ ਨਾਲ ਲੜੀਦਾ ਏ ਕਿਵੇਂ ਅਕਲਾਂ ਦੇ ਨਾਲ ਲੜੀਦਾ ਏ ਕਿਵੇਂ ਇਸ਼ਕ ਦੀ ਪੌੜੀ ਚੜੀਦਾ ਏ ਮੇਰੇ ਮੁਰਸ਼ਦ ਮੈਨੂੰ ਦੱਸਿਆ ਏ ਮੇਰੇ ਮੁਰਸ਼ਦ ਮੈਨੂੰ ਦੱਸਿਆ ਏ ਅੱਲਾਹ ਅੱਲਾ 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 ਅੱਲਾਹ ਜਿੰਨਾ ਜਿੱਤ ਕੇ ਜ਼ਿਕਰ ਨਾ ਕੀਤਾ ਆਖਰੀ ਮਿਸਰਾ ਸਭ ਜ਼ਿਕਰ ਕਰੋ ਤਾਂ ਕਿ ਮੌਲਾ ਅਲੀ ਪਾਕ ਦੇ ਯਚਨੇ ਸਭ ਦੀ ਆਦੀ ਹੋ ਜਿਹੜੀ ਗੱਲ ਫਰੂਕੀ ਰੱਬ ਦੀ ਏ ਉਹ ਗੱਲ ਫਕੀਰ ਤੋਂ ਲੱਭਦੀ ਏ ਜਿਹੜੀ ਗੱਲ ਫਰੂਕੀ ਰੱਬ ਦੀ ਏ ਉਹ ਗੱਲ ਫਕੀਰ ਤੋਂ ਲੱਭਦੀ ਏ ਕੋਈ ਮੁਰਸ਼ਦ ਵਾਲੀ ਜਾਣਦਾ ਏ ਕੋਈ ਮੁਰਸ਼ਦ ਵਾਲੀ ਜਾਣਦਾ ਏ ਕਿਵੇਂ ਇਸ਼ਕ ਦਾ ਪੈਦਾ ਪੜੀਦਾ ਏ ਤੇਰੇ ਮੁਰਸ਼ਦ ਮੈਨੂੰ ਦੱਸਿਆ ਏ ਤੇਰੇ ਮੁਰਸ਼ਦ ਮੈਨੂੰ ਦੱਸਿਆ ਏ ਕਿਵੇਂ ਅੱਲਾ ਅੱਲਾ ਕਰੀਦਾ ਏ ਤੇਰੇ ਮੁਰਸ਼ਦ ਮੈਨੂੰ
دسیا میرے مرشد مینوں دسیا ہے کیویں اکلاں دے نال لڑدا ہے کیویں اکلاں دے نال لڑدا ہے کیویں عشق دا قیدا پڑدا ہے میرے مرشد مینوں دسیا ہے میرے مرشد مینوں دسیا ہے اللہ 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 جی ٹائم مختصر ہے تے کون بچہ بھی اپنا ایتھے بیٹھا ہے ماما شفاق جٹ وہ ایک سب تو پہلا ایتھے مرید ہے وہ آتا سرکار کو میں دو بول سنایا جانا میرے روپ رب رب کر دی میری روپ رب رب کر دی دل کر دے اللہ اللہ ہو میری روپ رب رب کر دی دل کر دے اللہ اللہ ہو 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 میں جدوں دل کو پھڑیا اللہ اللہ ہو دل کر دے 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 اللہ اللہ
ਕਰਦੀ ਏ ਦਿਲ ਕਰਦਾ ਏ ਕਮਲੀ ਵਾਲੇ ਦੇ ਜਿਸਮ ਦਾ ਸਾਇਆ ਕੋਈ ਨਹੀਂ, ਜਿਹਦਾ ਸਾਇਆ ਹੈ ਦੋ ਜਹਾਨ ਉੱਤੇ
ਕਮਲੀ ਵਾਲੇ ਨੂੰ ਕਮਲੀ ਇੰਜ ਸਜਦੀ ਜਿਵੇਂ ਸਜਦਾ ਗੁਲਾਬ ਕੁਰਾਨ ਉੱਤੇ, ਸੋਹਣਾ ਮੁਖੜਾ ਦੁਰਾਨੀ ਇੰਜ ਚਮਕੇ ਜਿਵੇਂ ਚਮਕਦਾ ਚੰਦ ਸਮਾਨ ਉੱਤੇ, ਦੋਵੇਂ ਲੱਭ ਸਾਈ ਲੋਕਾਂ ਮਿਲ ਜਾਂਦੇ ਚਾਹੁੰਦਾ ਨਾਮੇ ਮੁਹੰਮਦ ਜ਼ਬਾਨ ਲਓ ਜੀ ਜਸ਼ਨ ਅਲੀ ਪਾ ਕੇ ਇਹ ਬੱਚਿਆਂ ਦੀਆਂ ਦੋ ਤਿੰਨ ਫਰਮਾਇਸ਼ਾਂ ਨੇ, ਉਸ ਤੋਂ ਬਾਅਦ ਦੁਆ ਹੋਏਗੀ ਇਨਸ਼ਾਅੱਲਾ ਤਾਲਾ, ਕਿਉਂਕਿ 13 ਰਜਬ ਮੌਲਾ ਦੇ ਪਾਕ ਦੀ ਬਲਾਦਤ ਦਾ ਦਿਨ ਹੈ। ਇਹ ਬੱਚੇ ਨੇ ਇੱਕ ਸਾਲ ਤੋਂ ਸਾਨੂੰ ਆਖਿਆ ਸਰਕਾਰ ਮੈਂ ਇਹ ਦਿਨ ਲੈਣਾ ਹੈ, ਅਸਾਂ ਕਿਹਾ ਬੇਟਾ ਇਹ ਦਿਨ ਜਿਹੜਾ ਨਾ ਬੜਾ ਔਖਾ ਹੈ, ਅਤੇ ਤੇਰੀ ਮਿਹਰਬਾਨੀ ਹੈ ਸਰਕਾਰ, ਤੁਹਾਡੀ ਮਰਜ਼ੀ ਦੀ ਬਾਤ ਹੈ, ਯਕੀਨ ਕਰੋ ਕਿ ਆਪਣੇ ਆਪ ਹੀ ਉਹ ਦਿਨ ਪਹੁੰਚ ਗਿਆ, ਇਹ ਸਾਰੀ ਸ਼ਰੀ ਬਾਤ ਹੈ। ਮਨ ਜਾਨਾ ਮਨ ਇਹ ਹੈ ਤੇਰੀ ਮਨਸ਼ਾ, ਕੋਈ ਪੰਜਾਂ ਬਾਰਾਂ ਜਿਹੜਾ ਤਾਰ ਤੇ ਵਸਾ, ਮਨ ਜਾਨਾ ਮਨ ਇਹ ਹੈ ਤੇਰੀ ਮਨਸ਼ਾ, ਕੋਈ ਪੰਜਾਂ ਬਾਰਾਂ ਜਿਹੜਾ ਤਾਰ ਤੇ ਵਸਾ, ਮਨ ਜਾਨਾ ਮਨ ਇਹ ਹੈ ਤੇਰੀ ਮਨਸ਼ਾ, ਸ਼ਾਮ ਵੇਲੇ ਸੂਰਜ ਲਾ ਕੇ ਦੱਸਿਆ, ਮੌਲਾ ਅਲੀ ਲੋਕਾਂ ਨੂੰ ਵਧਾ ਕੇ ਦੱਸਿਆ, ਸ਼ਾਮ ਵੇਲੇ ਸੂਰਜ ਲਾ ਕੇ ਦੱਸਿਆ, ਮੌਲਾ ਅਲੀ ਲੋਕਾਂ ਨੂੰ ਵਧਾ ਕੇ ਦੱਸਿਆ, ਨਮਾਜ਼ ਕਜ਼ਾ ਨਮਾਜ਼ ਕਜ਼ਾ ਇੰਜ ਹੁੰਦੀ ਹੈ ਅਦਾ, ਕੋਈ ਪੰਜਾਂ ਬਾਰਾਂ ਜੇ ਅੰਤਰ ਦੇ ਵਹਾ, ਮਨ ਜਾਨਾ ਮਨ ਇਹ ਤੇਰੀ ਮਨਸ਼ਾ, ਕੋਈ ਪੰਜਾਂ ਬਾਰਾਂ ਜੇ ਤਰ ਤੇ ਵਖਾ, ਮਨ ਜਾਨਾ ਮਨ ਇਹ ਤੇਰੀ ਮਨਸ਼ਾ। ਕਿਉਂਕਿ ਪਤਾ ਤੁਹਾਨੂੰ ਕਿਉਂ ਖਾਇਆ, ਇਹ ਮੌਲਾ ਅਲੀ ਪਾਕ ਦੀ ਆਮਦ ਹੋਈ, ਇਸ ਵਜ੍ਹਾ ਤੋਂ ਸਭ ਦੀ ਆਮਦ ਹਾਜ਼ਰੀ ਹੋ ਗਈ ਹੈ। ਸਭ ਦਾ ਜੋ ਸ਼ਾਮ ਵੇਲੇ ਚੜੀਏ ਖਰਾ ਜੀ ਦੀ ਅਦਾ, ਜੰਮਣ ਦੀ ਜਾਈ ਬੀਬੀ ਖਾਨਾ ਹੈ ਕਦਾ, ਸ਼ਾਮ ਵੇਲੇ ਚੜੀਏ ਖਰਾ ਜੀ ਦੀ ਅਦਾ, ਜੰਮਣ ਦੀ ਜਾਈ ਬੀਬੀ ਖਾਨਾ ਹੈ ਕਦਾ, ਪੈਦਾ ਹੋਏ ਮੌਲਾ ਅਲੀ ਕਬਾ ਸ਼ੱਕ ਹੋ ਗਿਆ, ਸ਼ਾਮ ਵੇਲੇ ਚੜੀਏ ਖਰਾ ਜੀ ਦੀ ਅਦਾ, ਦੀ ਜਾਈ ਬੀਬੀ ਖਾਨਾ ਹੈ ਖਤਾ, ਪੈਦਾ ਹੋਏ ਮੌਲਾ ਅਲੀ ਕਬਾ ਸ਼ੱਕ ਹੋ ਗਿਆ, ਕੋਈ ਪੰਜਾਂ ਬਾਰਾਂ ਜੇ ਅਫਤਾਰ ਤੇ ਵਖਾ, ਮਨ ਜਾਨਾ ਮਨ ਇਹ ਤੇਰੀ ਮਨਸ਼ਾ।